हाँ जी, सत श्री अकाल जी सारिआं नूं। महाराज चढ़दी कला च रखे सारे भैण भाइयों सारे सुखी बसों जी। अज आपां लैके आए हैं जी नुस्खा दंदा बारे। ये अपना दंदा बारे इन्ना वधिया नुस्खा है, ये मैं खुद भी अपनाउंदी रहनी हाँ। ये जिहड़ियां सारिआं चीज़ां जी, ये भी अपने किचन च ने। देखो एक सिर्फ इनो इनो अपां ने लैके आउणी है, बाकी सारिया चीज़ा तकरीबन तकरीबन अपने किचन च हुंदियां ही ने। ठीक है जी, ये अपनी हैगी है जी फटकड़ी। ठीक है जी, फटकड़ी फटकड़ी नूं सारे जानते हैं जी, फटकड़ी है ये। ठीक है जी, तो ये हैगा जी अपना नॉर्मल लून जिहड़ा आपां दाल सब्जी च पाउने आ। ठीक है जी, तो ये हैगे ने जी अपने 5-7 लौंग। ये है जी इनो, इनू सारे जानते हैं। तो यह अपना मामजिस्ता है जिदे विच आपां ने यह सारा पाउडर तैयार करना है जी। ठीक है जी, मेरा समझाउण दा यह मतलब है बई इनो है जिहड़ी ये दंदां लई इन्नी क फायदे वाली चीज़ है, इन्नी क फायदे वाली चीज़ है जी। तो ये जिहड़ी फटकड़ी है तुसीं छड़ दो गल्लों, एक ने दंदे नहीं कल्ले चिट्टे कढ़ने, इन्हें जिहड़ी अपने दंदां दीआं त्रेड़ां च जिथों दंद अपने अटैच होंने एक दूए नाल उत्थे पिलक जी बन जाती है ना, वह भी तारनी है। नंबर 2 ते अपने जिवें आपां गल करदे आ अपने मूँह नूं हवा जी दंदां नूं लगन लग जाती है, वह भी हटाउणी है। नंबर 3 ते जिवें अपने तत्ता ठंडा लगन लग जाता है दंदा जाड़ा नूं, वह भी ठीक करना है। मैं घट्टो घट्ट भी 3-4 साल तो यह चीज़ अपना रही हाँ। तुसी ये देख लो भी मेरिया गल्लां थोड़ी जी कहने मेरा देसी जिहा ब्लॉग हुंदा है, क्योंकि आपां चलो भैणां भाइयां ने सारिआं ने अपने ने कोई भी चीज़ है यूज़ करनी हुंदी है। मेरिया जाड़ां च भी जिहड़ा किते ना किते दर्द हुंदा सीगा, भावें उह जड़ किन्नी उह खराब है, जद मैं ये चीज़ की वरतों ये पाउडर की कर लैनी है ब्रश नाल, मेरे वो दर्द भी हट जाता है। मैनू नहीं जी पता इन्हां च किन्नी क जान है, किन्ने क गुण है इन्हां च। ठीक है जी, बई जानी मैं कहा चलो सारे भैन भाइयों नाल ये नुस्खा अपना साझा कर लें। हूँ आप चलते हैं जी किचन च, हूँ अगला प्रोसैस उत्थे जाके शुरू कर। हाँ जी, हूँ लगे आप फटकड़ी नूं तवे ते रखण, ये आप खिल बना लेनी है। उदों बाद आपां ने फिर माम जिस्ते च फुटनी है फटकड़ी। फटकड़ी नूं चंगी तरह माम जिस्ते च कुट के फिर इहदा पाउडर बन जूगा, पतासे जिहदी तरह बन जाणा इहने। जदों इह आपां नूं लगदी है फटकड़ी हुण तैयार हो गई, हुण जी आपां गैस करता बंद, तो ये जिहड़े लौंग ने इन्हां नूं भी माड़ा जिहा सेक लवा लेना। इहदे नाले तवा तत्ता ही है जी, तो लौंगां 'च जिहड़ी माड़ी मोटी नमी जी होगी उह सुक जूगी। आपां ने लून भी पा लिया जी इत्थी, ते हुण इहनूं सारे समान नूं लग गया जी। जिन्ना भी हैगियां तिन्ने चीज़ां इन्हां नूं लग गया जी सेक थोड़ा जिहा। हाँ जी, हुण ये आपां सारा सिस्टम है जिहड़ा तवे ते आपां बना लिया है। ठीक है जी, तिन्नों चीज़ां लौंग हो गया, लून हो गया, फटकड़ी हो गई, चौथी है जी इनो। सवार के समझ लो, कई बार फिर भैणां नूं नहीं समझ आउंदी, कोई गल नहीं तुसीं कमेंटां 'च भी पुछ सकदे हो। हुण आपां इहनूं माम जिस्ते 'च पाउने आ जी तिन्नों चीज़ां, क्योंकि इनो दा तां पहलां ही पाउडर बणिया होइआ, उह तां आपां बाद 'चों मिक्स कर लाँगे। ठीक है जी, पाउडर बना लेना जी। ठीक है जी, साडा मेज़ हैगा जी कंच दा, उहदे करके मैं मेज़ 'ते नहीं धरिआ इह। फटकड़ी जदों चंगी तरह उधर तवे ते बन जाती है ना पतासे जे दी तरह, फिर तो मिंट भी नहीं लगती पाउडर बनने नूं। यह हो गया जी अपना बन गया पाउडर। तो जिहड़ी ये अपनी इनो है,
ਇਹਦਾ ਤੁਸੀਂ ਚੌਥਾ ਹਿੱਸਾ ਪਾਉਣਾ ਹੈ ਕਿਉਂਕਿ ਜਿਹੜੇ ਹਿਸਾਬ ਨਾਲ ਮੇਰੀ ਫਟਕੜੀ ਹੈ ਉਸ ਹਿਸਾਬ ਨਾਲ ਮੈਂ ਇਨੋ ਪਾਈ ਹੈ, ਉਸ ਹਿਸਾਬ ਨਾਲ ਮੈਂ ਲੌਂਗ ਪਾਏ ਹੈ, ਉਸ ਹਿਸਾਬ ਨਾਲ ਮੈਂ ਨੂਣ ਪਾਇਆ। ਠੀਕ ਹੈ ਜੀ, ਹੁਣ ਮੈਂ ਇਹਦੇ ਵਿੱਚ ਚੌਥਾ ਹਿੱਸਾ ਹੀ ਪਾਉਂਗੀ ਪੁੜੀ ਦਾ, ਅਤੇ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਜੀ ਹੁਣ ਆਪਾਂ ਨੇ ਇਹਨੂੰ ਛਾਣ ਲੈਣਾ। ਮੈਂ ਆਹ ਲਿਆਈ ਤੀ ਝਰਨੀ ਆਪਣਾ ਚਾਲੀ ਲੋਹੇ ਦੀ, ਤੁਸੀਂ ਇਹ ਦੇਖਿਓ ਬਈ ਇਹ ਜਿਹੜਾ ਪਾਊਡਰ ਹੈ ਇਹ ਦੰਦਾਂ ਲਈ ਕਿੰਨਾ ਕੁ ਫਾਇਦੇ ਦੀ, ਕਿੰਨੀ ਫਾਇਦੇ ਦੀ ਚੀਜ਼ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਠੀਕ ਹੈ ਜੀ, ਚਮਚੇ ਨਾਲ ਚੰਗੀ ਤਰ੍ਹਾਂ ਇੱਦਾਂ ਆਪਣਾ ਛਾਣ ਲਿਓ ਇਹਨੂੰ, ਦੂਏ ਲੋਟ ਕੌਲੀ ਤੋਂ ਬਾਹਰ ਜਾਂਦਾ ਸੀ। ਇਹ ਚੰਗੀ ਤਰ੍ਹਾਂ ਇਹਨੂੰ ਛਾਣ ਕੇ ਦੇਖੋ ਜੀ, ਇਹ ਬਣ ਗਿਆ ਆਪਣਾ ਪਾਊਡਰ, ਬਹੁਤ ਵਧੀਆ ਪਾਊਡਰ ਬਣਿਆ, ਐਨ ਮੁਲਾਇਮ। ਠੀਕ ਹੈ ਜੀ, ਇੱਕ ਤੁਹਾਨੂੰ ਹੋਰ ਦੱਸ ਦਿੰਦੀ ਹਾਂ, ਇਹਨੂੰ ਇੱਕ ਮਿੰਟ ਡੇਢ ਮਿੰਟ ਤੋਂ ਵੱਧ ਵੀ ਨਹੀਂ ਵਾਲਾ ਕਰਨਾ, ਵੀ ਉਂਝੋਂ ਤੁਸੀਂ ਖੜ੍ਹੇ ਦੰਦਾਂ 'ਤੇ ਬ੍ਰੱਸ਼ ਘਸਾਈ ਜਾਓ। ਠੀਕ ਹੈ ਜੀ, ਮਾੜਾ ਮੋਟਾ ਦੰਦਾਂ 'ਚੋਂ ਖੂਨ ਵਗੈਰਾ ਆਵੇ ਕੋਈ ਟੈਨਸ਼ਨ ਨਹੀਂ ਲੈਣੀ। ਠੀਕ ਹੈ ਜੀ, ਕਿਉਂਕਿ ਇਹਨੇ ਜਿਰਬਲ ਸਾਰੀ ਉਹ ਵੱਢਣੀ ਹੈ। ਨੰਬਰ 2 'ਤੇ ਮੈਂ ਫਿਰ ਕਹਿੰਦੀ ਹਾਂ ਵੀ ਜੇ ਮਾੜਾ ਮੋਟਾ ਜਾਬਾਂ ਨੂੰ ਲੱਗੇ ਆਪਣੇ ਲੱਗ ਜਾਂਦਾ, ਕਈ ਵਾਰ ਕੋਈ ਪੇਸਟ ਵੀ ਤੇਜ਼ ਹੁੰਦਾ ਹੈ ਉਹ ਆਪਣਾ ਮਾੜਾ ਮੋਟਾ ਜਾਬਾਂ ਨੂੰ ਲੱਗ ਜਾਵੇ, ਘਬਰਾਉਣਾ ਨਹੀਂ ਹੈਗਾ, ਕਿਤੇ ਕਹੋ ਵੀ ਮੇਰਾ ਤਾਂ ਅੰਦਰੋਂ ਮੂੰਹ ਵੱਢਤਾ। ਠੀਕ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਫਟਕੜੀ ਵੀ ਥੋੜ੍ਹੀ ਜਿਹੀ ਤੇਜ਼ ਹੁੰਦੀ ਹੈ, ਇਹਨੂੰ ਵੀ ਥੋੜ੍ਹੀ ਜਿਹੀ ਤੇਜ਼ ਹੈ ਜੀ। ਜਦੋਂ ਵੀ ਪਾਊਡਰ ਬਣਾਉਣਾ ਹੈ ਤਾਂ ਫਟਕੜੀ ਨੂੰ ਥੋੜ੍ਹੀ ਮਾਤਰਾ 'ਚ ਰੱਖਿਓ, ਜੇ ਤੁਸੀਂ ਵੱਧ ਪਾਊਡਰ ਤਿਆਰ ਕਰਨਾ ਚਾਹੁੰਦੇ ਹੋ ਉਸ ਹਿਸਾਬ ਨਾਲ ਫਟਕੜੀ ਪਾ ਲਿਓ, ਉਸ ਹਿਸਾਬ ਨਾਲ ਲੂਣ ਵੀ ਵੱਧ ਪਾ ਲਿਓ, ਉਸ ਹਿਸਾਬ ਨਾਲ ਲੌਂਗ ਵੀ ਵੱਧ ਪਾ ਲਿਓ, ਉਸ ਹਿਸਾਬ ਨਾਲ ਇਹਨੂੰ ਵੀ ਵੱਧ ਪਾ ਲਿਓ, ਕਿਉਂਕਿ ਫੈਮਿਲੀ ਬੜੀ ਹੁੰਦੀ ਹੈ ਸੁੱਖ ਨਾਲ ਕਿਸੇ ਦੇ। ਅਤੇ ਮੈਂ ਤਾਂ ਬਸ ਇੰਨਾ ਕੁ ਪਾਊਡਰ ਤਿਆਰ ਕਰ ਲੈਂਦੀ ਹਾਂ, ਜ਼ਿਆਦਾ ਤਾਂ ਤੁਹਾਨੂੰ ਮੈਂ ਹੋਰ ਦੱਸਦਾ, ਇਹਦੀਆਂ ਜਿੰਨੀਆਂ ਸਿਫਤਾਂ ਕਰੀਆਂ ਜਾਣ ਉਨੀਆਂ ਥੋੜ੍ਹੀਆਂ ਜੀ। ਤੁਹਾਡੇ ਦੰਦਾਂ ਨੂੰ ਜਾੜਾਂ ਨੂੰ ਤੱਤਾ ਠੰਡਾ ਲੱਗਦਾ, ਉਹ ਵੀ ਖਤਮ ਕਰ ਦੂ। ਤੁਹਾਡੇ ਜਿੱਦਾਂ ਆਪਾਂ ਬੋਲਦੇ ਹੁੰਦੇ ਹਾਂ ਆਪਣੇ ਹਵਾ ਜੀ ਲੱਗਣ ਲੱਗ ਜਾਂਦੀ ਹੈ ਦੰਦਾਂ ਨੂੰ ਬੋਲਣ ਨਾਲ, ਆਪਾਂ ਕਹਿ ਦਿੰਦੇ ਹਾਂ ਵੀ ਠਰਕ ਜੀ ਪੈਂਦੀ ਹੈ ਜਦ ਅਸੀਂ ਬੋਲਦੇ ਹਾਂ, ਸਾਡੇ ਹਵਾ ਲੱਗਦੀ ਹੈ ਦੰਦਾਂ ਨੂੰ, ਆਪਾਂ ਪੰਜਾਬੀ 'ਚ ਤਾਂ ਇਹੀ ਸ਼ਬਦ ਕਹਿੰਦੇ ਵੀ ਸਾਡੇ ਦੰਦਾਂ ਨੂੰ ਹਵਾ ਲੱਗਦੀ ਹੈ, ਉਹ ਵੀ ਖਤਮ ਕਰ ਦੂ। ਠੀਕ ਹੈ ਜੀ, ਅੰਦਰੋਂ ਐਨ ਚੰਗੀ ਤਰ੍ਹਾਂ ਦੰਦਾਂ ਨੂੰ ਸਾਫ਼ ਕਰ ਦੂ। ਠੀਕ ਹੈ ਜੀ, ਨੰਬਰ 4 'ਤੇ ਜੇ ਤੁਹਾਡੀ ਕੋਈ ਜਾੜ ਦੁਖਦੀ ਹੈ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਆਪਣੇ ਹੀ ਇਹ ਪਾਊਡਰ ਨੂੰ ਯੂਜ਼ ਕਰਕੇ ਮੈਂ ਤਾਂ ਤੁਹਾਨੂੰ ਦੱਸਣ ਲੱਗੀ ਹਾਂ। ਠੀਕ ਹੈ ਜੀ, ਆਪਣੀ ਭੈਣ ਭਾਈਆਂ ਨੇ ਸਾਰਿਆਂ ਨੇ ਯੂਜ਼ ਕਰਨਾ ਹੈ। ਜੇ ਤੁਹਾਡੇ ਕਿੰਨੀ ਵੀ ਜਾੜ ਖਾਧੀ ਹੋਈ ਹੈ, ਕਿੰਨਾ ਹੀ ਜਾੜ 'ਚ ਦਰਦ ਹੈ, ਜਦ ਤੁਸੀਂ ਇਹ ਬ੍ਰੱਸ਼ ਕਰ ਲਿਆ ਪਾਊਡਰ ਨਾਲ, ਜਾੜ ਦਾ ਦਰਦ ਵੀ ਚਲੇ ਜਾਂਦਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੇਰੀ ਜਾੜ ਦਾ ਦਰਦ ਤਾਂ ਗਿਆ ਹੈ, ਜਾੜ ਮੇਰੀ ਇੱਕ ਜਮ੍ਹਾਂ ਹੀ ਖਾਧੀ ਪਈ ਹੈ, ਜਦੋਂ ਵੀ ਟਸ ਟਸ ਹੁੰਦੀ ਹੈ ਮੈਂ ਚੁੱਪ ਕਰਕੇ ਤਕਰੀਬਨ ਤਾਂ ਚਲੋ ਰੋਜ਼ ਹੀ ਬ੍ਰੱਸ਼ ਕਰੀ ਦਈ ਹੈ, ਅਤੇ ਜਾੜ ਦਾ ਦਰਦ ਖੜ੍ਹਾ ਨਹੀਂ ਰਹਿੰਦਾ, ਖਤਮ। ਠੀਕ ਹੈ ਜੀ, ਤੁਸੀਂ ਇਹ ਜ਼ਰੂਰ ਯੂਜ਼ ਕਰਿਓ ਜੀ। ਜਿਹੜੇ ਲੌਂਗ ਹੈ ਉਹਨਾਂ ਦਾ ਪਾਉਣ ਦਾ ਮਤਲਬ ਇਹ ਹੈ ਵੀ ਪਾਊਡਰ ਦੀ ਖੁਸ਼ਬੂ ਵਧੀਆ ਬਣ ਜੂ, ਸਾਡੇ ਮੂੰਹ ਤੋਂ ਵੀ ਖੁਸ਼ਬੂ ਵਧੀਆ ਆਊ। ਠੀਕ ਹੈ ਜੀ, ਹਾਂਜੀ, ਸਿਆਣੇ ਜਾੜਾਂ ਖਾਤਰ ਲੌਂਗਾਂ ਦਾ ਤੇਲ ਵੀ ਵਰਤਦੇ ਨੇ, ਵਰਤਦੇ ਹੁੰਦੇ ਵੀ ਤੇ ਪਹਿਲੀਆਂ 'ਚ ਜੀ। ਹੁਣ ਆਪਾਂ ਲੌਂਗਾਂ ਨੂੰ ਕੁੱਟ ਲਿਆ, ਇਹ ਵੀ ਅਸਰ ਪੂਰਾ ਇਹਦੇ ਵਿੱਚ। ਠੀਕ ਹੈ ਜੀ, ਫਿਰ ਵੀ ਕੋਈ ਗੱਲਬਾਤ ਹੋਈ ਕਮੈਂਟਾਂ 'ਚ ਜ਼ਰੂਰ ਦੱਸਿਓ, ਤੁਹਾਨੂੰ ਵਧੀਆ ਵਧੀਆ ਨੁਸਖੇ ਅਸੀਂ ਭੇਜਦੇ ਰਹਾਂਗੇ, ਉਹ ਵੀ ਦੇਸੀ ਨੁਸਖੇ ਐਨ ਆਪਣੀ ਠੇਠ ਪੰਜਾਬੀ 'ਚ, ਆਪਾਂ ਉੱਦਾਂ ਦੀ ਉਹ ਬੋਲੀ ਬੋਲੀ ਦੀ ਹੈ ਜਿਹੜੀ ਆਪਣੀ ਓਰਿਜਨਲ ਬੋਲੀ ਹੈ। ਠੀਕ ਹੈ ਜੀ, ਬਈ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਅਤੇ ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ਼ ਕਰਿਓ ਭੈਣ ਭਾਈ।
साडे चैनल नू सबसक्राइब ते लाइक ते शेयर जरूर करियो जी। चलो ठीक है जी, सत श्री अकाल जी।